Good morning, dear students. So, now let us start with your next poem. The next poem is again by Jibnandana Das, and the name of the poem is Windy Night. So, as is clear from the title itself, the poem is a description of the night when very strong wind was blowing. So, let us start it now. Just open your books on page number 7. So, windy night. Last night it was an intensely windy night. So, it was a very much windy night when very strong wind was blowing. A night of countless stars. So, it was a night when there were innumerable stars in the sky. An expansive wind played around my mosquito net. So, expansive simply means covering a huge area. So, an expansive wind played around my mosquito net. Mosquito net, as all of you know, it means simply a net, a fine net to protect oneself from mosquitoes, machardani. Uh, an expansive wind played around my mosquito net, at times billowing it like the belly of a monsoon sea. So the net swelled at times. At times, the net swelled like the monsoon ocean's belly. So, the wording is a bit different. Anyhow, just look at your textbook, page number 7. So, the net swelled at times like the monsoon ocean's belly. So, net is the mosquito net. So, it's sometimes the air filled in it. The poet was inside that mosquito net, and sometimes, since the wind was very strong, so sometimes the wind filled the net in such a way that it appeared to be bloated, it appeared to be very huge. It looked like ocean's belly. Belly ki hunda hai, stomach, pet. Monsoon ocean's belly simply means that in the days of monsoons, when it is the rainy season, so the size of the sea also becomes very huge. So ਜਿਸ ਤਰ੍ਹਾਂ ਸਮੁੰਦਰ ਦਾ ਆਕਾਰ ਬਹੁਤ ਹਿਊਜ ਹੋ ਜਾਂਦਾ, ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਉਹ ਲੱਗਦਾ ਹੈ ਕਿ ਉਹ ਕਿਨਾਰਿਆਂ ਤੋਂ ਬਾਹਰ ਆ ਜਾਊਗਾ, ਇੰਨੀ ਜ਼ਿਆਦਾ ਉਹਦੇ ਵਿੱਚ ਪਾਣੀ ਹੋ ਜਾਂਦਾ ਬਿਕੋਜ਼ ਆਫ ਦ ਰੇਨ ਆਲਸੋ ਮੌਨਸੂਨਸ ਦੇ ਵਿੱਚ। ਸੋ ਉਸੇ ਤਰ੍ਹਾਂ ਦੇ ਨਾਲ ਨੈਟ ਦਾ ਜਿਹੜਾ ਸਾਈਜ਼ ਸੀਗਾ ਉਹ ਵੀ ਕੀ ਹੋ ਗਿਆ, ਇਟ ਸੀਮਡ ਟੂ ਬੀ ਸਵੈਲਡ ਮੀਨਸ become very big, seemed to be bloated, just like the sea becomes very huge during the days of monsoons. Sometimes the bed clothes were torn apart. So ਉਹਨੂੰ ਕਈ ਵਾਰੀ ਕੀ ਲੱਗਦਾ ਸੀਗਾ, as if the bed clothes were torn apart, ਜਿੱਦਾਂ ਕਿ ਜਿਹੜੇ ਬਿਸਤਰ ਜਿਹੜੀ ਚਾਦਰਾਂ ਉਹੀ ਫਟ ਜਾਣਗੀਆਂ, and wish to fly towards the stars. ਸੋ ਇੱਦਾਂ ਲੱਗਦਾ ਸੀ ਜਿੱਦਾਂ ਕਿ ਜਿਹੜੀਆਂ ਚਾਦਰਾਂ ਉਹ ਕਿੱਥੇ ਨੂੰ ਜਾਣਾ ਚਾਹੁੰਦੀਆਂ, ਅਸਮਾਨ ਵੱਲ ਨੂੰ ਉੱਡਣਾ ਚਾਹੁੰਦੀਆਂ, ਇੰਨੀ ਜ਼ਿਆਦਾ ਤੇਜ਼ ਹਵਾ ਸੀਗੀ। At times it seemed to me, perhaps in a half sleep, the net was not above me. ਔਰ ਇੰਨੀ ਤੇਜ਼ ਹਵਾ ਸੀ ਔਰ ਕਿਸੇ ਵੇਲੇ ਉਹਨੂੰ ਕੀ ਲੱਗਣ ਲੱਗ ਪੈਂਦਾ ਸੀ, as if the net was not there, the mosquito net was not there. Perhaps in a half sleep means ਕਿ ਸ਼ਾਇਦ ਉਦੋਂ ਮੈਂ ਅੱਧਾ ਸੁੱਤਾ ਹੁੰਦਾ ਸੀ ਜਦੋਂ ਮੈਨੂੰ ਕੀ ਲੱਗਦਾ ਸੀ that the net is not there. It was flying like a white heron on the ocean of blue winds. ਸੋ ਉਦੋਂ ਉਹਨੂੰ ਕੀ ਲੱਗਦਾ ਸੀ ਜਿੱਦਾਂ ਕਿ ਜਿਹੜੀ ਨੈਟ ਹੈ ਉਹਨੂੰ ਕਿਹਦੇ ਵਰਗੀ ਲੱਗਦੀ ਸੀਗੀ, ਬਗਲੇ ਵਰਗੀ, ਜਿਸ ਤਰ੍ਹਾਂ ਕਿ ਬਗਲਾ ਹੈਗਾ ਇਹ ਨੈਟ ਨਹੀਂ ਹੈ। ਇਟ ਵਾਸ ਫਲਾਈਂਗ ਲਾਈਕ ਅ ਵਾਈਟ ਹੈਰਨ, ਜਿਸ ਤਰ੍ਹਾਂ ਕਿ ਉਹ ਚਿੱਟੇ ਬਗਲੇ ਵਰਗੀ ਹੈ ਜਿਹੜੀ ਨੈਟ ਹੈ। ਔਨ ਦ ਓਸ਼ਨ ਆਫ ਬਲੂ ਵਿੰਡਸ, ਕਿੱਥੇ ਉੱਡ ਰਿਹਾ ਹੈ, ਜਿਸ ਤਰ੍ਹਾਂ ਬਗਲਾ ਸਮੁੰਦਰ ਦੇ ਉੱਪਰ ਉੱਡਦਾ ਹੈਗਾ, ਉਸੇ ਤਰ੍ਹਾਂ ਦੇ ਨਾਲ ਉਹਨੂੰ ਕੀ ਲੱਗਦਾ ਸੀਗਾ ਕਿ ਜਿਹੜੀ ਨੈਟ ਹੈ ਉਹ ਕਿੱਥੇ ਉੱਡਦੀ ਪਈ ਹੈ, ਹਵਾ ਦੇ ਉੱਪਰ ਉੱਡਦੀ ਪਈ ਹੈ। ਬ੍ਰਸ਼ਿੰਗ ਸਵਾਤੀਜ਼ ਲੈਪ, ਔਰ ਉਹ ਨੈਟ ਕਿੱਥੇ ਪਹੁੰਚ ਗਈ ਹੈ, ਸਵਾਤੀ ਨਾਮਕ ਤਾਰੇ ਦੇ ਕੋਲ। ਸੋ ਬ੍ਰਸ਼ਿੰਗ ਸਵਾਤੀਜ਼ ਲੈਪ, ਜਿਸ ਤਰ੍ਹਾਂ ਕਿ ਨੈਟ ਅਸਮਾਨਾਂ ਦੇ ਵਿੱਚ ਕਿੱਥੇ ਪਹੁੰਚ ਗਈ ਹੈ, ਇਟ ਹੈਜ਼ ਰੀਚਡ ਸਵਾਤੀਜ਼ ਲੈਪ। ਸੋ ਸਵਾਤੀ
ਪਿੱਛੇ ਤੁਹਾਡੇ ਮੀਨਿੰਗ ਦਿੱਤਾ ਹੋਇਆ ਪੇਜ ਨੰਬਰ 10। ਸੋ ਸਵਾਤੀ ਇਜ਼ ਦਾ ਨੇਮ ਆਫ ਅ ਸਟਾਰ, ਜਿਹਨੂੰ ਕਿ ਇੰਗਲਿਸ਼ ਵਿੱਚ ਕੀ ਕਿਹਾ ਜਾਂਦਾ, ਆਰਕਟਰਸ। ਸੋ ਇਟ ਇਜ਼ ਹੈਲਡ ਟੂ ਬੀ ਐਨ ਆਸਪੀਸ਼ੀਅਸ ਸਟਾਰ। ਸੋ ਇਹਨੂੰ ਇੱਕ ਬਹੁਤ ਹੀ ਮੰਨਿਆ ਜਾਂਦਾ ਹੈ ਕਿ ਸ਼ੁਭ ਤਾਰਾ ਹੈਗਾ, ਆਸਪੀਸ਼ੀਅਸ ਸਟਾਰ ਹੈ, especially for meetings and unions. It is said that a raindrop landing on an oyster turns to a pearl when Swati is in the sky. So ਕੀ ਮੰਨਿਆ ਜਾਂਦਾ ਹੈ ਕਿ ਇਹ ਸਿਤਾਰਾ ਇੰਨਾ ਸ਼ੁਭ ਹੈ ਕਿ ਜਦੋਂ ਇਹ ਅਸਮਾਨ ਦੇ ਵਿੱਚ ਹੁੰਦਾ ਉਦੋਂ ਕੀ ਹੁੰਦਾ ਕਿ ਈਵਨ ਇੱਕ ਜਿਹੜਾ ਬਾਰਿਸ਼ ਦਾ ਤੁਪਕਾ ਹੈ ਉਹ ਵੀ ਜੇ ਕਿਸੇ ਸੀਪ ਦੇ ਉੱਪਰ, oyster ਦੇ ਉੱਪਰ ਪੈ ਜਾਂਦਾ ਹੈ ਤਾਂ ਉਹ ਕਿਹਦੇ ਵਿੱਚ ਬਦਲ ਜਾਂਦਾ ਹੈ, ਮੋਤੀ ਦੇ ਵਿੱਚ ਬਦਲ ਜਾਂਦਾ ਹੈ। ਸੋ ਇਟ ਇਜ਼ thought that Swati is a very auspicious star. ਸੋ ਇਹਨੂੰ ਕੀ ਲੱਗਾ ਕਿ ਜਿੱਦਾਂ ਇਹਦੀ ਮੱਛਰਦਾਨੀ ਕਿੱਥੇ ਉੜ ਗਈ ਹੈ, ਜਿੱਦਾਂ ਕਿ ਉਹ ਸਵਾਤੀ ਦੇ ਕੋਲ ਪਹੁੰਚ ਗਈ ਹੈ, in an alongside the Swati star. So it has reached the Swati's lap. It was such a wonderful night. Last night was such an amazing night. So the difference that you may find here is in the translation only, because the poetry originally was written in Bangla language. Anyhow, the meaning remains the same. Now I hope this is clear. ਸੋ ਚੱਦਰ ਇੱਦਾਂ ਲੱਗਦਾ ਜਿੱਦਾਂ ਉੜ ਜਾਏਗੀ, ਇਸੇ ਤਰ੍ਹਾਂ ਨਾਲ ਮੱਛਰਦਾਨੀ ਤਾਂ ਉਹਨੂੰ ਕਈ ਵਾਰੀ ਕੀ ਲੱਗੀ ਕਿ ਹੈ ਹੀ ਨਹੀਂ ਹੈ ਉਹਦੇ ਉੱਪਰ, ਇੰਨੀ ਜ਼ਿਆਦਾ ਤੇਜ਼ ਹਵਾ ਚੱਲ ਰਹੀ ਸੀ। All the dead stars awakened. There was no empty space in the sky. So ਐਸਾ ਉਹਨੂੰ ਲੱਗਾ ਜਿੱਦਾਂ ਕਿ ਸਾਰੇ ਤਾਰੇ ਮੌਜੂਦ ਹੈ। All the dead stars woke up. There was no empty space in the sky. So ਉਹਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿ ਸਾਰੇ ਹੀ ਜਿਹੜੇ ਸਿਤਾਰੇ ਮਰ ਵੀ ਚੁੱਕੇ ਆ, ਜਿੱਦਾਂ ਉਹ ਵੀ ਆਪਣੀ ਸਦਾ ਦੀ ਨੀਂਦ ਤੋਂ ਜਿੱਦਾਂ ਜਾਗ ਪਏ ਹੈ। All the dead stars woke up. There was no empty space in the sky. ਕਿਉਂ ਉਹਨੂੰ ਇੱਦਾਂ ਲੱਗ ਰਿਹਾ, ਕਿਉਂਕਿ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿ ਕੋਈ ਪੂਰੇ ਅਸਮਾਨ ਦੇ ਵਿੱਚ ਕੋਈ ਖਾਲੀ ਜਗ੍ਹਾ ਹੈ ਹੀ ਨਹੀਂ, ਹਰ ਪਾਸੇ ਕੀ ਹੈ, ਤਾਰੇ ਹੀ ਤਾਰੇ ਹੈ। Among those stars I saw the ashen face of all the earth's dead loved ones. So ਜਦੋਂ ਉਹ ਦੇਖ ਰਿਹਾ ਸੀ, then he saw the ashen face. Ashen means ਰਾਖ ਵਰਗਾ, ਜਿਹਦੇ ਵਿੱਚ ਕਿ ਜੀਵਨ ਦੇ ਕੋਈ ਅਸਾਰ ਨਹੀਂ ਹੈ। ਐਸ਼ ਕੀ ਹੁੰਦੀ ਹੈ, ਰਾਖ। I saw the ashen face of all the earth's dead loved ones. ਸੋ ਸਿਤਾਰਿਆਂ ਦੇ ਵਿੱਚ ਇਹਨੂੰ ਕੌਣ ਨਜ਼ਰ ਆਉਣ ਲੱਗੇ, ਜਿਹੜੇ ਕਿ ਧਰਤੀ ਤੋਂ ਲੋਕ ਜਾ ਚੁੱਕੇ ਹੈ, ਮਰ ਚੁੱਕੇ ਹੈ, ਉਹਨਾਂ ਦੇ ਚਿਹਰੇ ਇਹਨੂੰ ਨਜ਼ਰ ਆਉਣ ਲੱਗੇ। The stars gleamed as in the dark night. ਸੋ ਇਸ ਦੇ ਵਿੱਚ ਜਿਹੜੇ ਸਟਾਰ ਸੀਗੇ ਉਹ ਚਮਕ ਰਹੇ ਸੀਗੇ। As in the dark night, the dewy eyes of the male lover kite atop the peepal tree. ਸੋ ਉਸ ਵੇਲੇ ਉਹਨੂੰ ਕੀ ਲੱਗ ਰਿਹਾ ਸੀ, ਸਿਤਾਰਿਆਂ ਨੂੰ ਉਹਨੇ ਕਿਹਦੇ ਨਾਲ ਕੰਪੇਅਰ ਕੀਤਾ ਹੈ। ਸੋ ਹੀ ਹੈਜ਼ ਕੰਪੇਅਰਡ ਦ ਸਟਾਰਸ ਵਿਦ ਦ ਹੀਰੋ ਕਾਈਟ, again the name of a bird sitting atop the peepal tree. So ਜਿੱਦਾਂ ਕਿ ਉਹ ਜਿਹੜਾ bird ਹੈ ਉਹ ਕਿੱਥੇ, the bird of prey is sitting on the top of the peepal tree. An expansive sky. So just look at the page number 8, the very first sentence. So just take the help of your book only. The vast sky glowed in the moonlight like the bright leopard skin stole across the shoulders of a Babylonian queen. Last night was such an amazing night. So ਇੰਨੇ ਸੋਹਣੇ ਤਾਰੇ ਚਮਕ ਰਹੇ ਸੀਗੇ ਕਿ ਜਿਹੜਾ ਹਿਊਜ, ਜਿਹੜਾ ਵਾਸਟ, ਜਿਹੜਾ ਬਹੁਤ ਹੀ ਵੱਡਾ ਅਸਮਾਨ ਸੀਗਾ ਉਹ ਕਿੱਦਾਂ ਚਮਕ ਰਿਹਾ ਸੀਗਾ, ਜਿਸ ਤਰ੍ਹਾਂ ਕਿ ਕਿਸੇ ਮਹਾਰਾਣੀ ਦੀ ਸ਼ਾਲ ਹੋਵੇ, ਜਿਹਨੇ ਕਿ ਕਿਹਦੀ ਸ਼ਾਲ ਪਾਈ ਹੋਈ ਹੈ, ਜਿਹਨੇ ਕਿ ਲੈਪਰਡ ਦੀ ਚਮੜੀ, ਲੈਪਰਡ ਕੀ ਹੁੰਦਾ, ਤੇਂਦੂਆ। ਸੋ ਜਿਹਨੇ ਕਿ ਤੇਂਦੂਏ ਦੀ ਚਮੜੀ ਦੀ ਸ਼ਾਲ, ਸਟੋਲ ਮੀਨਸ ਸ਼ਾਲ ਓਨਲੀ, ਜਿਹਨੇ ਕਿ ਉਹ ਸ਼ਾਲ ਲਈ ਹੋਈ ਹੈ। ਸੋ ਇਸ ਤਰ੍ਹਾਂ ਇੱਦਾਂ ਪੂਰਾ ਜਿਹੜਾ ਅਸਮਾਨ ਸੀ ਉਹ ਚਮਕ ਰਿਹਾ ਸੀ। ਔਰ
ਜਿੱਦਾਂ ਕਿ ਕਿਸੇ ਮਹਾਰਾਣੀ ਨੇ। ਸੋ ਬੇਬੀ ਲੋਨੀਆ ਇਜ਼ ਅਗੇਨ ਅ ਵੈਰੀ ਏਂਸ਼ੀਅੰਟ ਸਿਵਲਾਈਜੇਸ਼ਨ, ਬਹੁਤ ਪੁਰਾਣੀ ਸਿਵਲਾਈਜੇਸ਼ਨ, ਉਹਦੀ ਕੁਈਨ। ਸੋ ਇਸ ਤਰ੍ਹਾਂ ਪੂਰਾ ਅਸਮਾਨ ਚਮਕ ਰਿਹਾ ਸੀ ਜਿੱਦਾਂ ਕਿ ਕਿਸੇ ਮਹਾਰਾਣੀ ਨੇ ਇੱਕ ਬਹੁਤ ਹੀ ਮਹਿੰਗੀ ਸ਼ਾਲ ਲਈ ਹੋਈ ਹੈ, ਜਿਹੜੀ ਕਿ ਕਿਹਦੀ ਬਣੀ ਹੋਈ ਹੈ? ਤੇਂਦੂਏ ਦੀ ਚਮੜੀ ਦੀ, ਲੈਪਰਡ ਦੀ ਚਮੜੀ ਦੀ ਬਣੀ ਹੋਈ ਹੈ। ਲਾਸਟ ਨਾਈਟ ਵਾਜ਼ ਸਚ ਐਨ ਅਮੇਜ਼ਿੰਗ ਨਾਈਟ। Now page number 8 only. The stars who had died in the sky's lap thousands of years ago, they too came through the window bringing with them countless dead skies. ਸੋ ਉਹਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿ ਜਿਹੜੇ ਸਿਤਾਰੇ ਬਹੁਤ ਦੇਰ ਪਹਿਲਾਂ ਖਤਮ ਹੋ ਚੁੱਕੇ ਹੈ, ਉਹ ਵੀ ਕੀ ਹੋ ਗਏ? ਦੇ ਹੈਵ ਆਲਸੋ ਬੀਨ ਬ੍ਰੌਟ ਬੈਕ ਟੂ ਲਾਈਫ। ਸੋ ਦੇਖੋ ਇੱਥੇ, ਸੋ ਦ ਸਟਾਰਸ ਹੂ ਹੈਡ ਡਾਈਡ ਇਨ ਦ ਸਕਾਈਜ਼ ਲੈਪ thousands of years ago, they too came through the window bringing with them countless dead skies. ਸੋ ਉਹਨੂੰ ਕੀ ਲੱਗਾ ਕਿ ਸਿਤਾਰੇ ਵੀ ਵਾਪਸ ਆ ਗਏ। ਕਿਉਂ ਉਹਨੂੰ ਇਸ ਤਰ੍ਹਾਂ ਲੱਗ ਰਿਹਾ? ਕਿਉਂਕਿ ਅੱਜ ਉਹਨੂੰ ਕੀ ਲੱਗ ਰਿਹਾ ਕਿ ਤਾਰਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਔਰ ਉਹਨੂੰ ਇਹ ਕੀ ਲੱਗ ਰਿਹਾ ਕਿ ਇਹ ਜਿਹੜੀ ਗਿਣਤੀ ਹੈ, ਦਿਸ ਨੰਬਰ ਇਜ਼ ਅਨਯੂਜੂਅਲ, ਕਿ ਇੰਨੇ ਸਿਤਾਰੇ ਹੋ ਹੀ ਨਹੀਂ ਸਕਦੇ। ਸੋ ਫਿਰ ਉਹਨੇ ਕੀ ਅੰਦਾਜ਼ਾ ਲਗਾਇਆ ਕਿ ਈਵਨ ਦ ਸਟਾਰਸ ਦੈਟ ਹੈਡ ਡਾਈਡ, ਈਵਨ ਦੇ ਹੈਵ ਕਮ ਬੈਕ ਟੂ ਲਾਈਫ, ਕਿ ਉਹ ਵੀ ਦੁਬਾਰਾ ਜੀਵਿਤ ਹੋ ਗਏ। ਸੋ ਇਸੇ ਤਰ੍ਹਾਂ ਨਾਲ ਉਹਨੂੰ ਉਸ ਵੇਲੇ ਰਾਤ ਨੂੰ ਕੀ ਲੱਗ ਰਿਹਾ ਸੀ? ਜਿੱਦਾਂ ਕਿ ਅਸਮਾਨ ਵੀ ਅੱਜ ਜਿੰਨਾ ਵੱਡਾ ਲੱਗ ਰਿਹਾ, ਇੰਨਾ ਤਾਂ ਕਦੀ ਵੱਡਾ ਲੱਗਾ ਹੀ ਨਹੀਂ। ਸੋ ਫਿਰ ਉਹਨੂੰ ਕੀ ਲੱਗਾ ਕਿ ਈਵਨ ਦ ਡੈਡ ਸਕਾਈਜ਼ ਹੈਵ ਬਿਕਮ ਅਲਾਈਵ ਅਗੇਨ। ਸੋ stars that had vanished from the sky thousands of years ago, they too showed up, they too came through the window bringing with them countless dead skies. The beauties I had seen dying in Assyria, Egypt, Vidisha seemed to stand ranked on the faraway frontiers of the skies. ਸੋ ਫਿਰ ਉਹਨੂੰ ਕੀ ਲੱਗਾ ਕਿ ਜਿਹੜੀਆਂ ਬਿਊਟੀਜ਼ ਉਹਨੇ ਕਿੱਥੇ ਦੇਖੀਆਂ ਸੀ, ਜਿਹੜੀਆਂ ਕਿ ਉਹਨੇ ਸੁੰਦਰ ਔਰਤਾਂ ਉਹਨੇ ਮਰਦੀਆਂ ਦੇਖੀਆਂ ਸੀ ਪੁਰਾਣੀਆਂ ਕੰਟਰੀਜ਼ ਦੇ ਵਿੱਚ, ਜਿਹੜੀਆਂ ਕਿ ਪੁਰਾਣੀਆਂ ਸੱਭਿਅਤਾਵਾਂ ਹੈਗੀਆਂ। ਫੋਰ ਐਗਜ਼ਾਮਪਲ ਐਸੀਰੀਆ। ਸੋ ਜਿਹੜੀ ਐਸੀਰੀਆ ਦੀ ਸੱਭਿਅਤਾ ਉਹ ਕੀ ਹੈ? ਇਟ ਇਜ਼ ਕੰਸੀਡਰਡ ਟੂ ਬੀ ਵਨ ਆਫ ਦ ਓਲਡੈਸਟ ਸਿਵਲਾਈਜੇਸ਼ਨਸ, ਐਸੀਰੀਆ। ਸੋ ਜਿਹੜੀ ਕਿ ਹੁਣ ਖਤਮ ਹੋ ਚੁੱਕੀ ਹੈ, ਜਿਹੜੀ ਸੱਭਿਅਤਾ ਖਤਮ ਹੋ ਚੁੱਕੀ ਹੈ ਸੀਰੀਆ। ਇਸੇ ਤਰ੍ਹਾਂ ਦੇ ਨਾਲ ਈਜਿਪਟ ਇਜ਼ ਦੇਅਰ ਐਂਡ ਈਜਿਪਟ ਇਜ਼ ਨੋਨ ਫॉर ਇਟਸ ਪਿਰਾਮਿਡਸ। ਇਹ ਸਾਰੀਆਂ ਓਲਡ ਸਿਵਲਾਈਜੇਸ਼ਨਸ ਹੈ। ਇਸੇ ਤਰ੍ਹਾਂ ਦੇ ਨਾਲ ਜਿਹੜੀ ਵਿਦਿਸ਼ਾ ਸਿਵਲਾਈਜੇਸ਼ਨ ਹੈ, ਇਹ ਵੀ ਕੀ ਹੈਗੀ ਹੈ? ਇਹ ਵੀ ਓਲਡ ਸਿਵਲਾਈਜੇਸ਼ਨ ਹੈ। ਦ ਐਕਸਪਲੇਨੇਸ਼ਨ ਇਜ਼ ਗਿਵਨ at the back of the poem also. And just open your textbooks on page number 11. ਸੋ ਇਹ ਸਾਰੀਆਂ ਹੈਗੀਆਂ ਸੀਰੀਆ, ਮੈਸੋਪੋਟੇਮੀਆ ਦੀ ਇੱਕ ਕਿੰਗਡਮ। ਬਸ ਤੁਹਾਨੂੰ ਇੰਨਾ ਲਿਖਣ ਦੀ ਜ਼ਰੂਰਤ ਹੈ। ਸੋ ਇਟ ਇਜ਼ ਦ ਨੇਮ ਆਫ ਦ ਕਿੰਗਡਮ ਆਫ ਨਾਰਦਰਨ ਮੈਸੋਪੋਟੇਮੀਆ, ਜਿਹੜੀ ਕਿ ਬਹੁਤ ਇੱਕ ਵੱਡੀ ਤਾਕਤ ਬਣੀ ਉਸ ਵੇਲੇ, ਵੱਡਾ ਇੱਕ ਰਾਜ ਬਣਿਆ, ਐਮਪਾਇਰ ਬਣਿਆ। ਇਸੇ ਤਰ੍ਹਾਂ ਈਜਿਪਟ ਵੀ ਬਹੁਤ ਪੁਰਾਣੀ ਸੱਭਿਅਤਾ ਹੈ। ਪੱਥਰ ਯੁੱਗ ਤੋਂ ਇਹਦੀ ਹਿਸਟਰੀ ਨੂੰ ਜਾਣਿਆ ਜਾ ਸਕਦਾ, ਮਤਲਬ ਇੰਨੀ ਪੁਰਾਣੀ ਹੈ। ਔਰ ਇਸੇ ਤਰ੍ਹਾਂ ਨਾਲ ਵਿਦਿਸ਼ਾ, ਪੇਜ ਨੰਬਰ 11 ਦੇਖੋ। ਇਟ ਇਜ਼ ਅਗੇਨ ਅ ਫੇਮਸ ਸਿਟੀ ਇਨ ਏਂਸ਼ੀਅੰਟ ਇੰਡੀਆ ਦੈਟ ਅਰੋਜ਼ ਬਿਟਵੀਨ 200 BC ਐਂਡ 300 AD। ਸੋ ਇਹ ਸਾਰੀਆਂ ਕੀ ਹੈ? these are very ancient civilizations. ਸੋ ਇਹਦੇ ਵਿੱਚ ਇਹਨੂੰ ਕਿਉਂ ਇਹਨਾਂ ਚੀਜ਼ਾਂ ਦਾ ਨਾਮ ਲਿਆ ਜਿਬਨੰਦਨਾ? ਸੋ ਮੇਬੀ ਬਿਕੋਜ਼ ਹੀ ਵਾਜ਼ ਵੈਰੀ ਮਚ conscious of the ancient history and he makes the mention of ancient civilizations in his poetry many times. ਸੋ ਦੇਖੋ ਇਹਨੂੰ ਹੁਣ। ਸੋ ਨਾਓ ਆਈ ਮੇਕ ਐਨ ਐਂਡ। ਆਈ ਹੋਪ ਇੱਥੋਂ ਤੱਕ ਤੁਹਾਨੂੰ ਸਮਝ ਆ ਗਈ ਹੈ। ਅੱਗੇ ਫਿਰ ਆਪਾਂ ਚੱਲਾਂਗੇ। ਸੋ ਨਾਓ ਲੈਟ ਅਸ